ਸਾਰਿਆਂ ਦਾ ਐਂਬੀਸ਼ਨ ਇੰਸਟੀਚਿਊਟ ਆਫ ਫੋਰਨ ਲੈਂਗੁਏਜ ਦੇ YouTube ਪੇਜ ਤੇ ਬਹੁਤ-ਬਹੁਤ ਸਵਾਗਤ ਹੈ। ਸਾਡੀ ਅੱਜ ਦੀ ਵੀਡੀਓ ਲਰਨ ਜਰਮਨ ਥਰੂ ਪੰਜਾਬੀ ਸੀਰੀਜ਼ ਦੀ 10ਵੀਂ ਵੀਡੀਓ ਹੈ। ਸਾਡੀ ਅੱਜ ਦੀ ਵੀਡੀਓ ਵਿੱਚ ਅਸੀਂ ਜਰਮਨ ਦੇ ਇੰਪੋਰਟੈਂਟ ਵਰਡਸ ਸਿੱਖਾਂਗੇ ਐਂਡ ਆਹ ਵਰਡਸ ਤੁਹਾਡੇ ਵਾਸਤੇ ਬਹੁਤ ਜ਼ਰੂਰੀ ਹੈ। ਸੋ ਅੱਜ ਦੀ ਵੀਡੀਓ ਨੂੰ ਧਿਆਨ ਨਾਲ ਦੇਖੋ ਤੇ ਇਹਨਾਂ ਵਰਡਸ ਨੂੰ ਯਾਦ ਕਰੋ। ਸਾਡੇ ਫਰਸਟ 5 ਵਰਡਸ ਨੇ das Obst, das Obst, das Obst मतलब fruit, das Gemüse, das Gemüse ਇਹਦਾ ਮਤਲਬ ਹੁੰਦਾ ਹੈ ਵੈਜੀਟੇਬਲ ਸਬਜ਼ੀ। die Kartoffel, die Kartoffel मतलब आलू पोटैटो। der Apfel, der Apfel मतलब एप्पल। das Getränk, das Getränk, Getränk ਦਾ ਮਤਲਬ ਹੁੰਦਾ ਹੈ ਬੈਵਰੇजेस, ਕੁਝ ਪੀਣ ਵਾਲੀਆਂ ਚੀਜ਼ਾਂ ਜਿੱਦਾਂ ਕੋਕੋ ਕੋਲਾ, ਕਾਫੀ, ਟੀ, ਉਹ ਸਾਰਾ ਕੁਝ ਇਸ ਵਿੱਚ ਆ ਜਾਂਦਾ ਹੈ। ਇੱਕ ਵਾਰੀ ਫਿਰ ਬੋਲ ਰਹੇ ਹਾਂ Getränk। ਹੁਣ ਮੈਂ ਪਹਿਲੇ 5 ਵਰਡਸ ਰਿਪੀਟ ਕਰ ਰਹੀ ਹਾਂ, ਮੇਰੇ ਪਿੱਛੇ ਬੋਲੋ। das Obst, das Gemüse, die Kartoffel, der Apfel, das Getränk। Next ਆਪਾਂ ਕਰ ਰਹੇ ਹਾਂ 6 to 10 das Bild, ਪਿਕਚਰ ਨੂੰ ਕਹਿੰਦੇ ਆ, ਫੋਟੋ ਨੂੰ। das Bild, der Balkon, ਬਾਲਕਨੀ ਨੂੰ। der Garten, ਗਾਰਡਨ ਨੂੰ। die Miete, ਰੈਂਟ ਨੂੰ। das Zimmer, ਰੂਮ ਨੂੰ। ਇੱਕ ਵਾਰੀ ਫਿਰ ਰਿਪੀਟ ਕਰ ਰਹੇ ਹਾਂ das Bild, der Balkon, der Garten, die Miete, das Zimmer। Next 5 ne der Sprachkurs, anmelden ਰਜਿਸਟਰ ਕਰਵਾਉਣਾ। ਜਦੋਂ ਤੁਸੀਂ ਰਜਿਸਟ੍ਰੇਸ਼ਨ ਕਰਾਉਂਦੇ ਹੋ ਕਿਸੇ ਚੀਜ਼ ਦੀ, ਉਹਨੂੰ ਆਪਾਂ ਕਹਾਂਗੇ anmelden। ਇਹ ਹੁੰਦਾ ਰਜਿਸਟਰ ਕਰਾਉਣਾ, anmelden। die Anmeldung ਇਹ ਹੁੰਦਾ ਰਜਿਸਟ੍ਰੇਸ਼ਨ, ਕੱਲਾ ਰਜਿਸਟ੍ਰੇਸ਼ਨ। die Anmeldung। der Freund, ਫਰੈਂਡ ਨੂੰ ਕਹਿੰਦੇ ਆ der Freund। der Unterricht, ਪੀਰੀਅਡ ਨੂੰ ਕਹਿੰਦੇ ਆ der Unterricht। ਇੱਕ ਵਾਰੀ ਫਿਰ ਰਿਪੀਟ ਕਰ ਰਿਹਾ der Sprachkurs, anmelden, die Anmeldung, der Freund, der Unterricht। Next ਆਪਾਂ ਕਰ ਰਹੇ ਹਾਂ 16 to 20 words। die Kleidung, ਕੱਪੜਿਆਂ ਨੂੰ ਕਹਿੰਦੇ ਆ, clothes ਨੂੰ। die Kleidung, die Farbe, ਕਲਰ ਨੂੰ ਕਹਿੰਦੇ ਆ die Farbe, die Jacke, ਜੈਕਟ ਨੂੰ ਕਹਿੰਦੇ ਆ। die Hose, ਪੈਂਟ ਨੂੰ ਕਹਿੰਦੇ ਆ। das Hemd, ਸ਼ਰਟ ਨੂੰ ਕਹਿੰਦੇ ਆ। ਇੱਕ ਵਾਰੀ ਫਿਰ ਰਿਪੀਟ ਕਰ ਰਹੇ ਹਾਂ die Kleidung, die Farbe, die Jacke, die Hose, das Hemd। 21 to 25 fahren to drive, das Auto, car, der Zug, train, das Flugzeug, airplane, das Fahrrad, cycle। ਇੱਕ ਵਾਰ ਫਿਰ ਰਿਪੀਟ ਕਰ ਰਿਹਾ fahren, das Auto, der Zug, das Flugzeug, das Fahrrad। ਇੱਕ ਵਾਰ ਫਿਰ ਰਿਪੀਟ ਕਰ ਰਿਹਾ fahren, das Auto, der Zug, das Flugzeug, das Fahrrad। 26 to 30 words। Der Urlaub,
ਦੇ ਆ ਉਲਾਬ, ਛੁੱਟੀਆਂ ਨੂੰ ਕਹਿੰਦੇ ਆ, ਦੇ ਆ ਉਲਾਬ, ਵੈਕੇਸ਼ਨਸ, ਛੁੱਟੀਆਂ। 10 ਮਿਆਂ ਸਮੁੰਦਰ ਨੂੰ ਕਹਿੰਦੇ ਆ, ਸੀ ਨੂੰ ਕਹਿੰਦੇ ਆ। ਦੇ ਆ ਬਸ, ਬੱਸ ਨੂੰ ਕਹਿੰਦੇ ਆ, ਦੇ ਆ ਬਸ, ਬੱਸ। ਦੀ ਫੈਮਿਲੀ ਫੈਮਿਲੀ ਨੂੰ ਕਹਿੰਦੇ ਆ, ਦੀ ਫੈਮਿਲੀਏ। ਦੇ ਸਟ੍ਰਾਂਡ, ਬੀਚ ਨੂੰ ਕਹਿੰਦੇ ਆ, ਦੇ ਸਟ੍ਰਾਂਡ। ਇੱਕ ਵਾਰੀ ਫਿਰ ਰਿਪੀਟ ਕਰ ਰਹੀ ਹਾਂ। ਦੇ ਉਲਾਬ, 10 ਮਿਆਂ, ਦੇ ਬਸ, ਦੀ ਫੈਮਿਲੀਏ, ਦੇ ਸਟ੍ਰਾਂਡ। ਵੀਡੀਓ ਦੇਖਣ ਵਾਸਤੇ ਬਹੁਤ ਬਹੁਤ ਧੰਨਵਾਦ। ਹੋਰ ਵੀਡੀਓਜ਼ ਵਾਸਤੇ ਚੈਨਲ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ ਅਤੇ ਅਸੀਂ ਤੁਹਾਡੇ ਵਾਸਤੇ ਹੋਰ ਵੀਡੀਓਜ਼ ਲੈ ਕੇ ਆਵਾਂਗੇ। ਅੱਜ ਦੇ ਵਾਸਤੇ ਆਹੀ ਲੈਸਨ, ਇਹਨੂੰ ਰਿਪੀਟ ਕਰੋ, ਸੁਣੋ ਅਤੇ ਯਾਦ ਕਰੋ।